ਮੈਂ ਜੀ ਛੋਟਾ ਜਿਹਾ ਇੱਕ ਪਿੰਡ ਹੈਗਾ ਰੁੜਕੀ ਜਲੰਧਰ ਡਿਸਟ੍ਰਿਕਟ ਵਿੱਚ ਪੰਜਾਬ ਸੈਂਟਰਲ ਪੰਜਾਬ ਦੇ ਵਿੱਚ। ਉੱਥੋਂ ਮੇਰੀ ਲਾਈਫ ਸਟੋਰੀ ਸ਼ੁਰੂ ਹੁੰਦੀ ਹੈ ਔਰ ਮੈਨੂੰ ਹਾਲੇ ਵੀ ਯਾਦ ਆ ਪਿੰਡਾਂ ਦੇ ਵਿੱਚ ਸਕੂਲਾਂ ਦੀ ਜਿਹੜੀ ਹੁੰਦੀ ਸੀ ਪੜ੍ਹਾਈ, ਟੱਪੜਾਂ 'ਤੇ ਬਹਿ ਕੇ, ਕੋਈ ਉੱਥੇ ਤਾਂ ਫਰਨੀਚਰ ਵੀ ਨਹੀਂ ਸੀ ਹੁੰਦਾ ਅਤੇ ਉਹ ਜਿਹੜੀਆਂ ਫੱਟੀਆਂ ਹੁੰਦੀਆਂ ਸੀ ਉਹ ਛੱਪੜ 'ਤੇ ਜਾ ਕੇ ਧੋਣੀਆਂ, ਉੱਤੇ ਗਾਚੀ ਲਾਉਣੀ ਤਾਂ ਕਿ ਦੂਸਰੇ ਦਿਨ ਕੱਲ੍ਹ ਨੂੰ ਯੂਜ਼ ਹੋ ਜਾਏਗਾ। ਬਹੁਤ ਸ਼ੌਕ ਸੀਗਾ ਕਿ ਮੈਂ ਹਾਇਰ ਜਿਹੜੀ ਡਿਗਰੀ ਹੈ ਨਾ PhD ਉਹ ਮੈਂ ਲੈਣੀ ਚਾਹਾਂ। ਹਿੰਦੁਸਤਾਨ ਦੇ ਵਿੱਚ ਤਾਂ ਉਦੋਂ ਕੋਈ ਹੁੰਦੀ ਨਹੀਂ ਸੀ ਫੈਸਿਲਿਟੀਜ਼ ਹਾਇਰ ਐਜੂਕੇਸ਼ਨ। ਤੁਸੀਂ ਕੈਨੇਡੀਅਨ ਐਮਬੈਸੀ ਦੇ ਵਿੱਚ ਅਪਲਾਈ ਕੀਤਾ ਹਾਂਜੀ, ਐਂਡ ਫॉर ਸਮ ਰੀਜ਼ਨ ਦੇ ਰਿਫਿਊਜ਼ ਮੀ। ਇੱਕ ਵੀਜ਼ਾ ਰਿਫਿਊਜ਼ ਹੋ ਜਾਂਦਾ ਤੇ ਜਵਾਕ ਸੁਸਾਈਡ ਕਰਨ ਤੱਕ ਜਾਣ ਲੱਗ ਜਾਂਦੇ ਆ। ਹੁਣ ਜਾਂਦੇ ਹਾਂਜੀ ਵੀ ਵੀਜ਼ਾ ਰਿਫਿਊਜ਼ ਹੋ ਗਿਆ ਮੇਰਾ। ਤੇ ਦੇਖੋ ਇੱਕ ਫੇਲੀਅਰ ਜਾਂ ਇੱਕ ਰਿਫਿਊਜ਼ ਨਾਲ ਜੇ ਡਾਕਟਰ ਸਾਹਿਬ ਹੌਸਲਾ ਸਿੱਟ ਕੇ ਬਹਿ ਜਾਂਦੇ ਤਾਂ ਅੱਜ ਜਿੱਥੇ ਅਸੀਂ ਬੈਠੇ ਆ ਜੋ ਮਾਣ ਮਹਿਸੂਸ ਕਰ ਰਹੇ ਤੇ ਕਿਵੇਂ ਹੁੰਦਾ, ਇਹ ਬਹੁਤ ਸੋਚਣ ਵਾਲੀ ਗੱਲ ਆ ਸਾਡੇ ਬੱਚਿਆਂ ਲਈ। ਕੈਨੇਡਾ ਦਾ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ ਹਾਂਜੀ ਹਾਇਰ ਐਜੂਕੇਸ਼ਨ ਲਈ, ਕੈਨੇਡਾ ਪਹੁੰਚੇ, 2000 ਰੁਪਈਆ ਤੁਸੀਂ ਆਧਾਰਾ ਲਿਆ ਜਿਹੜੀ ਕਿ ਉਸ ਵੇਲੇ ਕਿੰਨੀ ਵੱਡੀ ਅਮਾਉਂਟ ਸੀ, ਅੱਜ ਕੱਲ੍ਹ ਦੇ 20-25 ਲੱਖ ਦੇ ਬਰਾਬਰ ਹੋਣੀ ਜੀ। ਉਸ ਤੋਂ ਬਾਅਦ ਕਿੱਦਾਂ ਸਬੱਬ ਬਣਦਾ ਜੀ? 1.5 ਸਾਲ ਮੈਂ ਇੰਗਲੈਂਡ ਦੇ ਵਿੱਚ ਠਹਿਰਿਆ, 1.5 ਸਾਲ ਮੈਂ ਕੰਮ ਕੀਤਾ ਫੈਕਟਰੀ ਦੇ ਵਿੱਚ। ਅੱਛਾ। ਉਹ ਫਿਰ ਜਿੰਨੇ ਪੈਸੇ ਬਣਾਏ ਉਹਦੇ ਨਾਲ ਫਿਰ ਜਿਹੜੇ ਪੈਸੇ ਮੈਂ ਬੋਰੋ ਕੀਤੇ ਹੋਏ ਸੀ ਉਹ ਮੈਂ ਰਿਟਰਨ ਕੀਤੇ ਤੇ ਥੋੜ੍ਹੇ ਜਿਹਾ ਲੈ ਕੇ ਤਾਂ ਮੈਂ ਟਿਕਟ ਲਿਆ ਫਾਰ ਅਮਰੀਕਾ ਦਾ। ਜਿੱਦਾਂ ਬਰਾੜ ਸਾਹਿਬ ਨੇ ਦੱਸਿਆ ਵੀ ਤੁਹਾਡੇ ਬਾਰੇ ਇੱਕ ਗੱਲ ਮਸ਼ਹੂਰ ਆ, ਬਰਾੜ ਸਾਹਿਬ ਉਹ ਗੱਲ ਇੱਕ ਛੋਟੀ ਮੋਟੀ ਹਸਤੀ ਨੇ ਨਹੀਂ ਉਹ ਕਹੀ ਸੀ ਜੀ। ਉਹ ਜਿਹੜਾ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਆ ਉਹਨਾਂ ਦੇ ਡਾਇਰੈਕਟਰ ਨੇ ਡਾਕਟਰ ਸਾਹਿਬ ਲਈ ਗੱਲ ਕਹੀ ਸੀ ਵੀ ਡਾਕਟਰ ਸਾਹਿਬ ਦਾ ਨਾਮ ਆ ਜਿਹੜਾ ਉਹ ਬਹੁਤ ਘੱਟ ਬੁੱਲਾਂ ਤੇ ਗਿਆ ਹੋਣਾ ਜੀ, ਪਰ ਉਹ ਕਹਿੰਦੇ ਅੱਧੀ ਮਨੁੱਖਤਾ ਹਾਫ ਆਫ ਦਾ ਮੈਨਕਾਈਂਡ ਮਸਟ ਹੈਵ ਟੇਸਟਡ ਡਾਕਟਰ ਖੁਸ਼। ਉਹ ਕਿੱਥੋਂ? ਖਾਣੇ ਦੇ ਵਿੱਚੋਂ। ਡਾਕਟਰ ਖੁਸ਼ ਦਾ ਨਾਮ ਜਿੱਦਾਂ ਆਪਾਂ ਪਹਿਲਾਂ ਵੀ ਕਾਫੀ ਪੜ੍ਹਿਆ, ਜਿਹੜੇ ਤਾਂ ਅਕੈਡਮਿਕਸ ਦੇ ਨਾਲ ਸੰਬੰਧ ਰੱਖਦੇ ਆ ਖਾਸ ਕਰਕੇ ਐਗਰੀਕਲਚਰ ਦੇ ਨਾਲ, ਉਹਨਾਂ ਨੇ ਤਾਂ ਬਹੁਤ ਜਣਿਆਂ ਨੇ ਸੁਣਿਆ, ਪਰ ਜਿਹੜੀ ਆਮ ਖੇਤੀਬਾੜੀ ਵਾਲਾ ਭਾਈਚਾਰਾ ਜਿਹੜੀਆਂ ਉਹ ਚੀਜ਼ਾਂ ਡਾਕਟਰ ਖੁਸ਼ ਦੀਆਂ ਉਗਾਉਂਦਾ, ਉਹ ਵੈਰਾਈਟੀਜ਼ ਪ੍ਰੋਡਿਊਸ ਕਰਕੇ ਖਾਣੇ 'ਚ ਹਰ ਰੋਜ਼ ਆਪਾਂ ਮਾਣਦੇ ਹਾਂ, ਉਹਨਾਂ ਨੇ ਨਾਮ ਨਹੀਂ ਸੁਣਿਆ। ਪਰ ਜਦੋਂ ਆਪਾਂ ਨਾਮ ਲਵਾਂਗੇ ਉਹ ਚੌਲਾਂ ਦੀ ਕਿਸਮ ਦਾ ਕੀ ਕੰਮ ਹੋਇਆ ਤਾਂ ਡੈਫੀਨੇਟਲੀ ਮੈਂ ਆਸ ਕਰਦਾ ਉਹਨਾਂ ਨੂੰ ਬਿਲਕੁਲ ਪਤਾ ਲੱਗ ਜੂਗਾ ਵੀ ਡਾਕਟਰ ਗੁਰਦੇਵ ਸਿੰਘ ਖੁਸ਼ ਕੌਣ। ਮੈਂ ਜੀ ਛੋਟਾ ਜਿਹਾ ਇੱਕ ਪਿੰਡ ਹੈਗਾ ਰੁੜਕੀ ਜਲੰਧਰ ਡਿਸਟ੍ਰਿਕਟ ਵਿੱਚ ਪੰਜਾਬ ਸੈਂਟਰਲ ਪੰਜਾਬ ਦੇ ਵਿੱਚ। ਉੱਥੋਂ ਮੇਰੀ ਲਾਈਫ ਸਟੋਰੀ ਸ਼ੁਰੂ ਹੁੰਦੀ ਹੈ ਔਰ ਮੈਨੂੰ ਹਾਲੇ ਵੀ ਯਾਦ ਆ ਪਿੰਡਾਂ ਦੇ ਵਿੱਚ ਸਕੂਲਾਂ ਦੀ ਜਿਹੜੀ ਹੁੰਦੀ ਸੀ ਪੜ੍ਹਾਈ, ਬੜਾ ਇਟ ਵਾਸ ਕੁਆਇਟ ਇਨਫੋਰਮਲ ਟੱਪੜਾਂ 'ਤੇ ਬਹਿ ਕੇ, ਕੋਈ ਉੱਥੇ ਤਾਂ ਫਰਨੀਚਰ ਵੀ ਨਹੀਂ ਸੀ ਹੁੰਦਾ ਅਤੇ ਉਹ ਜਿਹੜੀਆਂ ਫੱਟੀਆਂ ਹੁੰਦੀਆਂ ਸੀ ਉਹ ਛੱਪੜ 'ਤੇ ਜਾ ਕੇ ਧੋਣੀਆਂ, ਉੱਤੇ ਗਾਚੀ ਲਾਉਣੀ ਤਾਂ ਕਿ ਦੂਸਰੇ ਦਿਨ ਕੱਲ੍ਹ ਨੂੰ ਯੂਜ਼ ਹੋ ਜਾਏਗਾ। ਸਾਡੇ ਪਿੰਡ ਤੋਂ ਕੋਈ 7-8 ਮੀਲ 'ਤੇ ਸਕੂਲ ਸੀ ਖਾਲਸਾ ਹਾਈ ਸਕੂਲ ਬੰਡਾਲਾ। ਉੱਥੇ ਫਿਰ ਪੜ੍ਹਨਾ 5ਵੀਂ ਦੇ ਬਾਅਦ ਚੌਥੀ ਦੇ ਬਾਅਦ 5ਵੀਂ ਸਾਲ ਉੱਥੋਂ ਸ਼ੁਰੂ ਕੀਤੀ 5ਵੀਂ ਜਮਾਤ, ਅਤੇ ਉੱਥੇ ਫਿਰ ਮੈਂ 10ਵੀਂ ਤਾਈਂ ਉੱਥੇ ਸਕੂਲ ਦੇ ਵਿੱਚ ਪੜ੍ਹਾਈ ਕੀਤੀ। ਮੈਟ੍ਰਿਕ ਉੱਥੋਂ ਕੀਤੀ ਮੈਂ 1951 ਦੇ ਵਿੱਚ। ਜਿਹੜੀ ਪਹਿਲੀ ਜੇ ਆਪਾਂ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਅਕਸਰ ਰੋਕੀ ਬਾਈ ਆਪਾਂ ਸੁਣਨ 'ਚ ਦੇਖਦੇ ਆਏ ਹਾਂ ਵੀ ਮੈਂ ਕੁਛ ਬਣ ਜਾਂਦਾ ਜੇ ਮੈਨੂੰ ਚੰਗੇ ਸਕੂਲ 'ਚ ਪੜ੍ਹਾਇਆ ਹੁੰਦਾ। ਹਾਂਜੀ। ਤਾਂ ਹੁਣ ਦੇਖੋ ਪਹਿਲੀ ਗੱਲ 'ਚੋਂ ਨਿਕਲ ਕੇ ਆ ਗਿਆ ਜੇ ਇੱਕ ਪਿੰਡ ਦਾ ਉਹ ਸਕੂਲ ਜਿੱਥੇ ਇੱਕ ਟੀਚਰ ਆ ਤੇ ਉਵੇਂ ਬੋਰੀਆਂ 'ਤੇ ਬੈਠ ਕੇ ਪੜ੍ਹਨ ਦੀ ਸ਼ੁਰੂਆਤ ਹੁੰਦੀ ਆ ਤੇ ਪਰ ਸਿਖਰਲੀ ਚੇਅਰ ਤੱਕ ਉਹ ਪਹੁੰਚ ਸਕਦੇ ਆ। ਤਾਂ ਫਿਰ ਇਹ ਤਾਂ ਬਹਾਨਾ ਅੱਜ ਕੱਲ੍ਹ ਜਿਹੜਾ ਐਵੇਂ ਆ ਨਾ, ਤਾਂ ਹੀ ਤਾਂ ਮੈਂ ਉੱਥੋਂ ਸਟਾਰਟ ਕੀਤਾ ਸੀ ਬਰਾੜ ਸਾਹਿਬ ਵੀ ਤੱਪੜਾਂ 'ਤੇ ਬੈਠ ਕੇ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਦੇ ਵਿੱਚ ਕੰਮ ਕਰਨਾ, ਉਹ ਵੀ ਕੋਈ ਇੱਕ ਅੱਧਾ ਸਾਲ ਨਹੀਂ, ਕਈ ਦਹਾਕੇ। ਤੁਸੀਂ ਦੱਸਿਆ ਵੀ 51 'ਚ ਤੁਸੀਂ 10ਵੀਂ ਕੀਤੀ। ਹਾਂਜੀ, 10ਵੀਂ ਦੇ ਵਿੱਚ। ਉਸ ਤੋਂ ਬਾਅਦ ਪੜ੍ਹਾਈ ਕਿੱਥੋਂ ਹੋਈ ਡਾਕਟਰ ਸਾਹਿਬ? ਪਹਿਲਾਂ ਗੌਰਮੈਂਟ ਐਗਰੀਕਲਚਰ ਕਾਲਜ ਹੁੰਦਾ ਸੀਗਾ ਲਾਇਲਪੁਰ। 1947 ਦੇ ਵਿੱਚ ਜਿਹੜਾ ਆਪਣਾ ਨੌਨ ਮੁਸਲਿਮ ਸਟਾਫ ਸੀ ਉਹ ਆ ਗਏ, ਉਹਨਾਂ ਨੇ ਕਲਾਸਾਂ ਸ਼ੁਰੂ ਕੀਤੀਆਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਟੈਂਪਰੇਰੀਲੀ। ਸੋ 2 ਸਾਲ ਦੇ ਬਾਅਦ ਇੱਕ ਹਾਈ ਸਕੂਲ ਸੀਗਾ ਲੁਧਿਆਣੇ, ਖਾਲਸਾ ਹਾਈ ਸਕੂਲ, ਉਹਦੀ ਬਿਲਡਿੰਗ ਲੈ ਲਈ ਅਤੇ ਉਹ ਜਿਹੜੀ ਸਕੂਲ ਸੀਗੀ ਉਹਨਾਂ ਨੇ
ਥੋੜ੍ਹਾ ਜਿਹਾ ਪਰੇ ਕਰਕੇ ਆਪਣੀਆਂ ਕਲਾਸਾਂ ਸ਼ੁਰੂ ਕਰ ਦਈਆਂ ਅਤੇ ਸਾਡੀਆਂ ਕਲਾਸਿਸ ਸ਼ੁਰੂ ਹੋ ਗਈਆਂ ਗੌਰਮੈਂਟ ਐਗਰੀਕਲਚਰ ਕਾਲਜ ਲੁਧਿਆਣਾ। ਆਈ ਗ੍ਰੈਜੂਏਟਡ ਇਨ ਫਸਟ ਡਿਵੀਜ਼ਨ ਇਨ 1955 ਜੂਨ 1955। ਉਸ ਤੋਂ ਬਾਅਦ ਫਿਰ ਸੋਚ ਰਹੇ ਸੀਗੇ ਕਿ ਹੁਣ ਕੀ ਕੀਤਾ ਜਾਵੇ। ਮੈਨੂੰ ਬਹੁਤ ਸ਼ੌਕ ਸੀਗਾ ਕਿ ਮੈਂ ਹਾਇਰ ਜਿਹੜੀ ਡਿਗਰੀ ਆ ਨਾ PhD ਉਹ ਮੈਂ ਲੈਣੀ ਚਾਹਾਂ। ਹਿੰਦੁਸਤਾਨ ਦੇ ਵਿੱਚ ਤਾਂ ਉਦੋਂ ਕੋਈ ਹੁੰਦੀ ਨਹੀਂ ਸੀ ਫੈਸਿਲਿਟੀਜ਼ ਹਾਇਰ ਐਜੂਕੇਸ਼ਨ, ਅਤੇ ਮੈਂ ਫਿਰ ਉੱਥੇ ਲਿਖਣਾ ਸ਼ੁਰੂ ਕਰ ਦਿੱਤਾ। ਇੱਕ ਮੇਰੇ ਫਾਦਰ ਦਾ ਦੋਸਤ ਸੀਗਾ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਅਤੇ ਕਿ ਮੈਂ ਹਾਇਰ ਐਜੂਕੇਸ਼ਨ ਵਾਸਤੇ ਜਾਣਾ ਚਾਹੁੰਦਾ, ਅਤੇ ਹੀ ਵਾਜ਼ ਵੈਰੀ ਨਾਈਸ। ਉਹਨੇ ਮੈਨੂੰ ਇੱਕ ਆਪਣਾ ਐਂਟਰੈਂਸ ਸਰਟੀਫਿਕੇਟ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਂਜੀ ਇੰਟਰੈਂਸ ਦਾ ਮੈਨੂੰ ਐਡਮਿਸ਼ਨ ਦਾ ਲੈ ਲਿਆ ਸਰਟੀਫਿਕੇਟ। ਸੋ ਦੈਨ ਆਈ ਅਪਲਾਈਡ ਐਟ ਦੀ Canadian embassy in Delhi to go to Canada, and there 1955 ਦੀ ਗੱਲ ਹੈ। 55 ਦੀ। ਅੱਛਾ, ਉਸ ਤੋਂ ਬਾਅਦ ਤੁਸੀਂ ਕੈਨੇਡੀਅਨ ਐਮਬੈਸੀ ਦੇ ਵਿੱਚ ਅਪਲਾਈ ਕੀਤਾ and for some reason they refused me 1955 ਚਾਹੀਦਾ ਨਹੀਂ ਸੀ ਹੀਰਾ ਜੀ। ਉਹ they were very strict। ਉਹ ਜਿਹੜਾ ਸੀਗਾ ਨਾ feeling of that Kamagata Maru, that kind of philosophy still it must be relaxed somewhat, but I don't know why they would not. I had all the high division marks and everything, and I had a British Columbia entrance certificate, but they would not issue the visa. So naturally I was a little bit disappointed, ਤੇ ਮੈਂ ਫਿਰ ਸੋਚਿਆ ਕਿ ਇੰਗਲੈਂਡ ਚੱਲਦੇ ਹਾਂ। ਉਦੋਂ ਜਿਹੜੇ ਸੀਗੇ ਕਾਮਨਵੈਲਥ ਸਿਟੀਜ਼ਨਸ ਦੇ ਕੁਡ ਟਰੈਵਲ ਟੂ ਇੰਗਲੈਂਡ ਵਿਦਆਊਟ ਐਨੀ ਰਿਸਟ੍ਰਿਕਸ਼ਨਸ। ਵੀਜ਼ੇ ਦੀ ਵੀ ਨਹੀਂ ਸੀ ਜ਼ਰੂਰਤ ਇੰਡੀਆ ਤੋਂ। ਸੋ ਆਈ ਟਰੈਵਲ to England, and of course I had to arrange the money for buying the ticket, because my parents were okay, but to afford it, enough money for the travel was not that easy, right? So I borrowed some money from relatives, bought the ticket। ਉਸ ਵੇਲੇ ਕੋਈ ਮੇਰਾ ਖਿਆਲ 2000 ਹੁੰਦਾ ਸੀ। ਬਹੁਤ ਵੱਡੀ ਰਕਮ। ਇਟ ਵਾਜ਼ ਅ ਲੋਟ ਟੂ 2000। ਇੱਕ ਚੀਜ਼ ਤੁਸੀਂ ਰੋਜ਼ ਇਮੀਗ੍ਰੇਸ਼ਨ ਨਾਲ ਸੰਬੰਧ ਰੱਖਦੇ ਹੋ, ਤੇ ਅਸੀਂ ਰੋਜ਼ ਤੁਹਾਡੇ ਜ਼ਰੀਏ ਸੁਣਦੇ ਰਹਿੰਦੇ ਹਾਂ ਵੀ ਇੱਕ ਵੀਜ਼ਾ ਰਿਫਿਊਜ਼ ਹੋ ਜਾਂਦਾ ਤੇ ਜਵਾਕ ਸੁਸਾਈਡ ਕਰਨ ਤੱਕ ਜਾਣ ਲੱਗ ਜਾਂਦੇ ਆ। ਹੁਣ ਜਾਂਦੇ ਹਾਂਜੀ, ਵੀ ਵੀਜ਼ਾ ਰਿਫਿਊਜ਼ ਹੋ ਗਿਆ ਮੇਰਾ। ਤੇ ਦੇਖੋ, ਇੱਕ ਫੇਲੀਅਰ ਜਾਂ ਇੱਕ ਰਿਫਿਊਜ਼ ਨਾਲ ਜੇ ਡਾਕਟਰ ਸਾਹਿਬ ਹੌਸਲਾ ਸਿੱਟ ਕੇ ਬਹਿ ਜਾਂਦੇ ਤਾਂ ਅੱਜ ਜਿੱਥੇ ਅਸੀਂ ਬੈਠੇ ਹਾਂ, ਜੋ ਮਾਣ ਮਹਿਸੂਸ ਕਰ ਰਹੇ ਹਾਂ, ਤਾਂ ਕਿਵੇਂ ਹੁੰਦਾ। ਇਹ ਬਹੁਤ ਸੋਚਣ ਵਾਲੀ ਗੱਲ ਆ ਸਾਡੇ ਬੱਚਿਆਂ ਲਈ ਵੀ ਜੇ ਕੋਈ ਫੇਲੀਅਰ ਹੁੰਦਾ ਤਾਂ ਉਹ ਮੈਨੂੰ ਲੱਗਦਾ ਤੁਹਾਨੂੰ ਅੱਗੇ ਵਧਾਉਣ ਲਈ। ਹੁਣ ਗੱਲਾਂ ਕਰਦੇ ਹਾਂ ਜੀ ਆਪਾਂ, ਇਹ ਗੱਲ ਦਾ ਮੈਨੂੰ ਵੀ ਨਹੀਂ ਸੀ ਪਤਾ, ਕਿਤੇ ਡਾਕੂਮੈਂਟ ਵੀ ਨਹੀਂ ਹੋਈ ਵੀ ਡਾਕਟਰ ਸਾਹਿਬ ਦਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ 'ਚ ਐਡਮਿਸ਼ਨ ਹੋਣ ਦੇ ਬਾਵਜੂਦ ਕੈਨੇਡੀਅਨ ਇਮੀਗ੍ਰੇਸ਼ਨ ਨੇ ਵੀਜ਼ਾ ਰਿਫਿਊਜ਼ ਕੀਤਾ। ਰਿਫਿਊਜ਼ਲਾਂ ਤਾਂ ਲੱਗਦੀਆਂ ਰਹਿੰਦੀਆਂ, ਮੇਰੀਆਂ ਵੀ 2 ਲੱਗੀਆਂ ਹੋਈਆਂ ਅਮਰੀਕਾ ਦੀਆਂ। ਆਪਾਂ ਅਮਰੀਕਾ 'ਚ ਹੀ ਬੈਠੇ ਹਾਂ। ਡਾਕਟਰ ਸਾਹਿਬ, ਫਿਰ ਕਿੱਦਾਂ ਸਬੱਬ ਬਣਦਾ ਤੁਸੀਂ ਇੰਗਲੈਂਡ ਪਹੁੰਚੇ? ਕੈਨੇਡਾ ਦਾ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ ਹਾਇਰ ਐਜੂਕੇਸ਼ਨ ਲਈ, ਕੈਨੇਡਾ ਪਹੁੰਚੇ, 2000 ਰੁਪਈਆ ਤੁਸੀਂ ਉਧਾਰਾ ਲਿਆ, ਜਿਹੜੀ ਕਿ ਉਸ ਵੇਲੇ ਕਿੰਨੀ ਵੱਡੀ ਅਮਾਊਂਟ ਸੀ, ਅੱਜ ਕੱਲ੍ਹ ਦੇ 20-25 ਲੱਖ ਦੇ ਬਰਾਬਰ ਹੋਣੀ ਹੈ ਜੀ। ਉਸ ਤੋਂ ਬਾਅਦ ਕਿੱਦਾਂ ਸਬੱਬ ਬਣਦਾ ਜੀ? ਫਿਰ ਮੈਂ ਇੰਗਲੈਂਡ ਪਹੁੰਚ ਗਿਆ। ਉੱਥੇ ਮੈਂ ਇੱਕ ਤਾਂ ਮੈਨੂੰ ਉੱਥੇ ਦਸੰਬਰ ਦਾ ਮੰਥ ਸੀ, ਉੱਥੇ ਬਹੁਤ ਠੰਡ ਪੈਂਦੀ, ਸੋ ਦੈਟ ਵਾਜ਼ ਅ ਸਡਨ ਚੇਂਜ। ਅਤੇ ਮੈਂ ਫਿਰ 1-2 ਯੂਨੀਵਰਸਿਟੀਆਂ ਉੱਥੇ ਮੈਂ ਕੋਸ਼ਿਸ਼ ਕੀਤੀ ਦੇਖਣ ਦੀਆਂ, ਪਰ ਇੰਨਾ ਦਿਲ ਨਹੀਂ ਉੱਥੇ ਲੱਗਿਆ ਇੰਗਲੈਂਡ ਦੇ ਵਿੱਚ। ਮੈਂ ਕਿਹਾ USA ਵਿਲ ਬੀ ਮਚ ਬੈਟਰ। ਪਰ ਉਹ ਜਿਹੜਾ ਕੈਨੇਡਾ ਦੇ ਜਿਹੜਾ ਰਿਫਿਊਜ਼ਲ ਸੀ ਨਾ, ਦੈਟ ਵਾਜ਼ ਏ ਬਲੈਸਿੰਗ ਇਨ ਡਿਸਗਾਈਜ਼। ਕਹਿੰਦੇ ਸੀ ਨਾ, ਕੁੱਬੇ ਦੇ ਮਾਰੀ ਲੱਤ, ਕੁੱਬੇ ਦੇ ਆ ਗਈ ਕੰਮ। ਮੈਂ ਕਿਹਾ USA ਪਹੁੰਚ ਗਏ ਤਾਂ ਦੈਟ ਵਾਜ਼ ਏ ਵੰਡਰਫੁਲ ਐਕਸਪੀਰੀਅੰਸ। ਮੈਂ ਫਿਰ ਉੱਥੇ ਮੈਂ 1.5 ਸਾਲ ਮੈਂ ਇੰਗਲੈਂਡ ਦੇ ਵਿੱਚ ਠਹਿਰਿਆ। 1.5 ਸਾਲ ਮੈਂ ਕੰਮ ਕੀਤਾ ਫੈਕਟਰੀ ਦੇ ਵਿੱਚ। ਉਹ ਫਿਰ ਜਿੰਨੇ ਪੈਸੇ ਬਣਾਏ ਉਹਦੇ ਨਾਲ ਫਿਰ ਜਿਹੜੇ ਪੈਸੇ ਮੈਂ ਬੋਰੋ ਕੀਤੇ ਹੋਏ ਸੀ ਉਹ ਮੈਂ ਰਿਟਰਨ ਕੀਤੇ, ਅਤੇ ਥੋੜ੍ਹੇ ਜਿਹਾ ਲੈ ਕੇ ਤਾਂ ਮੈਂ ਟਿਕਟ ਲਿਆ ਫਾਰ ਅਮਰੀਕਾ ਦਾ। ਬਾਈ ਸੀ ਫਰੋਮ ਇੰਗਲੈਂਡ ਆਈ ਰੀਚਡ ਨਿਊਯਾਰਕ। ਉੱਥੇ ਇੱਕ ਹੁੰਦਾ ਸੀ ਕੁਈਨ ਮੇਰੀ, ਬਹੁਤ ਵੱਡਾ ਸਾਰਾ ਸ਼ਿਪ,
ਹਾਂਜੀ that was the first of its kind. ਹਾਂਜੀ So New York ਪਹੁੰਚ ਕੇ then I had already bought the ticket from New York to San Francisco. ਅੱਛਾ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਕੈਲੀਫੋਰਨੀਆ ਪਹੁੰਚਣਾ Right, ਹਾਂਜੀ right. ਕਿਉਂਕਿ ਮੈਂ ਜਿਹੜੀਆਂ sorry before we go I had applied for admission while I was working in England. I had no idea that where I was going. ਹਾਂਜੀ So I applied for 3-4 universities In US. in US. University of Minnesota, Oregon State University, University of California. ਹਾਂਜੀ So during the daytime, I used to write those letters and ਹਾਂਜੀ explore, ਹਾਂਜੀ So ਮੈਨੂੰ ਐਡਮਿਸ਼ਨ ਮਿਲ ਗਏ ਸਾਰੇ ਤੇ ਦੋ ਯੂਨੀਵਰਸਿਟੀ ਮੈਨੂੰ ਸਕਾਲਰਸ਼ਿਪ ਦੇ ਦਿੱਤਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਗੇਵ ਮੀ ਦੀ ਹਾਫ ਟਾਈਮ ਜੌਬ ਹਾਫ ਅੱਛਾ ਟਾਈਮ ਨਾਲ ਸਕਾਲਰਸ਼ਿਪ ਦੇ ਨਾਲ ਜੌਬ ਵੀ ਦਿੱਤੀ ਸਕਾਲਰਸ਼ਿਪ ਦੂਸਰੀਆਂ ਯੂਨੀਵਰਸਿਟੀਆਂ ਸੀ ਹਾਂਜੀ ਤੇ ਕੈਲੀਫੋਰਨੀਆ ਯੂਨੀਵਰਸਿਟੀ ਆਫ ਕੈਲੀਫੋਰਨੀਆ ਗੇਵ ਮੀ what they call half-time assistantship. ਅੱਛਾ ਜੀ So you are working in the same lab where you're doing the research, ਹਾਂਜੀ half-time. ਅੱਛਾ ਜੀ ਉਹਦੇ ਨਾਲ that was wonderful because the scholarship amount in other two universities was not sufficient. ਹਾਂਜੀ But this was a very good. I used to get $160 to begin with for half-time job. ਹਾਂਜੀ That was ਹਾਂਜੀ great. ਹਾਂਜੀ So anyway, so I reached there in June 1957. ਇੱਥੇ ਆ ਗਿਆ ਮੈਂ 1955 ਤੋਂ 57 ਤੁਸੀਂ ਰਾਈਟ ਇੰਗਲੈਂਡ ਤੇ ਫਿਰ 57 ਦੇ ਵਿੱਚ ਤੁਸੀਂ ਕੈਲੀਫੋਰਨੀਆ ਕੈਲੀਫੋਰਨੀਆ ਆ ਗਿਆ ਹਾਂਜੀ ਜੂਨ ਦੇ ਵਿੱਚ and it was very nice because one thing which I didn't like was the accent in England. I could hardly follow it, ਹਾਂਜੀ But here there was no accent. Everybody was comfortable speaking very clearly. ਹਾਂਜੀ So I started my studies in July 1957. And when I registered, I told my professor that I want to really go for PhD. ਤੇ ਫਿਰ ਉਹ ਜਿਹੜਾ ਕੋਰਸ ਸੀ ਉਹ ਸੀਗਾ ਐਮਐਸ ਕਿਹੜੇ ਸਬਜੈਕਟ ਦੀ ਸੀਗੀ ਜੀ ਮਾਸਟਰ ਆਫ Genetics. ਜੈਨੇਟਿਕਸ ਹਾਂਜੀ So ਮੈਂ ਪਹਿਲਾਂ ਤੇ genetics ਸ਼ੁਰੂ ਕੀਤੀ ਹਾਂਜੀ 1957 ਦੇ ਵਿੱਚ ਤੇ my professor said, well, if your grades are good, you can go directly for PhD. ਹਾਂਜੀ So I finished my PhD in 3 years. ਅੱਛਾ ਜੀ I received my degree in 1960, ਅੱਛਾ ਜੀ in August 1960. ਹਾਂਜੀ So I was then, after completing the degree, ਹਾਂਜੀ then of course naturally next was to find a job. ਹਾਂਜੀ So there were 2-3 possibilities which came. ਹਾਂਜੀ One was that there was one visiting professor from University of Tucumán ਹਾਂਜੀ in Argentina. ਅੱਛਾ ਜੀ And he was, at that time, these countries was hiring the scientists from outside because their local talent was not that good. ਓਕੇ So he asked my professor if he knew somebody. He recommended my name. ਹਾਂਜੀ He interviewed me, offered me assistant professorship in University of Tucumán in Argentina. ਅੱਛਾ ਅਰਜਨਟਾਈਨਾ ਦੇ Right. ਵਿੱਚ ਹਾਂਜੀ The second was the possibility in India. ਹਾਂਜੀ In India, there are very few jobs for people who come from abroad for after studies. ਹਾਂਜੀ There were not good jobs. So government established a sort of funds to give them a temporary employment. It used to be called ਅੱਛਾ ਜੀ scientist pool. ਹਾਂਜੀ So they offered me the scientist pool. ਹਾਂਜੀ And so that was the second opportunity. The third was that one of my members of the PhD committee, ਹਾਂਜੀ there are always 2-3 committee to ਹਾਂਜੀ. examine your thesis and things like that. So one member of the thesis committee was interested in me, and he said, well, why don't you, before you go to India, why don't you work for 6 months in my lab? ਹਾਂਜੀ I said, okay, I will take that. ਹਾਂਜੀ And he gave me a problem which I was able to solve in 6 months. ਹਾਂਜੀ Then he said, no, you better stay here. So he gave me the full-time full-time postdoctoral fellowship. ਅੱਛਾ ਜੀ And that type of work was
studying the genetics of tomato. And genetics and cytogenetics, and I acquired very good familiarity with the tomato genetics, and I continued to work there. It ended 7 years like that. And 7 years, I published 20 papers, and I was then really very anxious to get a permanent job, because that was a postdoctoral fellowship.